हायो रब्बा मीह आ गया, इनू कपड़े धोन का ही पता लाने का नहीं पता है, कैमें नेरी चढ़ी आती है। मैं तो अपने कपड़े ला ले, हुण आपदे लावे चाहे ना लावे। अंदर कमरे च बड़ के बह जाना, बाहर कुछ होवे चाहे ना होवे अपना अंदरों कुंडी ला लेनी है बस। किन्ना मीह नेरी ते तूफान आया होया, शुक्र आ मम्मी कपड़े तार तो ला लिया। लिया मम्मी मैं तैं ला दिनी आ। ना मेरे कपड़े ने तैं काते तैं मारनी है, तू आपदियां दी मार ला। आपदियां दी मम्मी मतलब तुसी मेरे कपड़े नहीं ला के लेके आए? तेरे कपड़े लाहन नु मैं गहन नुकरानी रखी हुई है, जब तक कपड़े सुकड़े पाए ने ते लाउने किने ने, जाके ला ला नहीं तो उड़े जाएंगे। मेतो सेवा पाल दिया, अपना काम आप कर। दस एक तो मेरे कपड़े नहीं लाए, उत्तो मैनू ही गाला कढ़न लग गए। आपदे कपड़े ला के चले गए ते मेरे छड़ते, गाह घर दे कपड़े ही सी, गुआंढियां दे तली सी। शुक्र आ कोई कपड़ा उड्डिया नहीं। मम्मी तुसी आ कपड़े उत्थे क्यों छड़ के आ गए, जब तुसी अपने कपड़े लाए सी मेरे भी ला लियांदे। ना मैं गाह कपड़े लाहण दा ठेका लिया है, कपड़े लाहण दी जिम्मेवारी तेरी है कि मेरी? हद आ मम्मी थोड़ी, वो मैं तो कमरे में बैठी सी, हुण मैनूं अंदर बैठे नूं थोड़ी ना पता लगता भी बाहर मीह पै रहा कि नहीं पै रहा। जब थोनूं पता लग गया सी तुसीं मैनूं दस दिंदे मैं अपने कपड़े ला लियांदी। इन्ने कपड़े मेरे तो नहीं चक होंगे, मैं तो अपने कपड़े मसा चक के लेके आई हाँ, जे मैं इन्ने कपड़े चक लेंदी मेरी तो बाहां दुखण लग जानी सी। मम्मी किन्ने का कपड़े सी? वो चार सूट मसा होने हैं मेरे, मैं भी तो ला के लेके ही आई हाँ। नहीं जे ला लिया मेरे तो कोई एहसान नहीं किया है, ना तू मेरी सास हाँ कि मैं तेरी सास हाँ, हुण जे ला ले ने तैह मार ला, गल्लां ना बार वालियां। जवान लड़ाउंदी आ तेनू तो मैं दस दी हाँ। ओ शुक्र है आज मम्मी ने रोटी ला भी दित्ती, मेरा काम नबेड़ता। मैं भांडे बाद चो कर लैनी, भुख तो मैनू भी बहुत लगी हुई है, पहले रोटी भी खानी है। खा ला तू पक्कियां पकाइयां रोटियां, मिल गई तेनू तो। चल कोई ना, मम्मी ने जे अपनी ला के खा ली मैं भी दो रोटियां पका के खा ही लैनी हाँ। महारानी ने कल्ली ओ रोटी बना के खा ली, इनू तो मैं दस दी हां पता। ना इत्थे आके चवर चवर खान लग गई, होर भी किसे नूं पुछ लिया कर, होर भी किसे ढिड लग्या होया कि नहीं? ले मम्मी तुसी खा तां ली रोटी, मैं तुहाडे सामने रोटी पा के लैके आई हां, नाले पहले तुसी रोटी बना के खाधी आ, मैं बाद चो बनाई आ अपनी। ला ही आ कुछ होर नाले, नहीं तेनू तो आपो तो आप ही हुई है भी मैं अपनी रोटियां पका के खा लवा, मेरा की है? और मैं तो चाह की कुट पी के भी सार लूं, तू खा ला जेड़ा मन खाना। मम्मी तुसी क्यों झूठ बोली जाने हो, थोनू चंगी तरह पता भी तुसी रोटी खाधी हुई है, जे बाली गल है ना मैं ही रोटी खाने रहन दिनी हाँ। रहन दे फिर, आ धौंस की नहीं दिखाउनी है? मम्मी धौंस कौन दिखा रहा ते कौन किरे ते जमा रहा ये थोनू भी चंगी तरह पता। जवान ता देख नी किड्डी जीटी रोड जिनी लगी हुई है, इनू लगाम ला ला ब्रेका ला ला, फेर ना कहीं भी कोई कारा करता। मम्मी तुसी कर ही लो जेड़ा कारा करना, मैं भी देख लैनी तुसी की करोगे। ओ हर वन मैनू धमकी दिंदे हो, कसूर मेरा कोई कुछ हुंदा नहीं तां भी गल्लां सुणदी आ मैं। नी गल्लां सुणदी आ तू अपने कीते हुए कम्मा तो, नहीं मेरा केड़ा दिमाग खराब है भी मैं उई बोली जावां। मम्मी कोई तुक जोड़दी आ, थोनू चंगी तरह पता भी तुसी रोटी खाधी हुई आ, जे बाली हुई गल है ना मैं रसोई दे विच जाके दोबारा रोटी बना दिनी आ, पर थोनू कोल बिठा के खवाऊंगी, फिर देखदे तुसी किन्नी की रोटी खाने हो। नी जा के मैं रोटी नू सड़ाउंदी पई आ, तेनू तो ऐ आ भी तू सामझदी आ मैनू, मेरा मुंडा सामभ लूगा बथेरा। मम्मी आ तां हुण तुसी गल बधाउण वाली गल करदे पए हो, मैं थोनू कोई गल कही आ भी मैं अड होणा जां मैं थोनू सामभणा नहीं? तुसी अपने कोल ही गल्लां जोड़ के गल बधाई जांदे हो। आ गई ना गल अड होण वाली, अज तेनू मैं अड्डे करदी आ।
देखी मेरे पुत नूं आ जाण दे कर। ले आ गया देव, ये तो पहले ये अपनी जनानी कोल जावे ना, मैं ही गल करती हूँ। देव पुत। हाँ जी मम्मी। पुत अंदर आ, मैं तेरे नाल के गल करनी है। मम्मी की हुए, रोने का दे पाए हो? पुत मैनू ना गल करदे नूं डर लगदा, तू अंदर आ जा, उत्थे बैठ के गल करदी है। पुत बैठ इत्थे। मम्मी पहला रोना बंद करो, गल दसो की हुई आ। पुत तेरे जान तो बाद ना मिंदो मेल सही तरीके नाल ही रहिंदी ते मैनू बद घट बोलदी आ। बद घट बोलदी आ, की कहिंदी आ थोनू? पुत कहिंदी तां ओह बहुत कुछ आ, मैं तां तेरे कोल डरदी गल करदी वी कितें कलेश ना पै जावे। ਉਹ ਤਾਂ ਮੈਨੂੰ ਸੌ ਸੌ ਗੱਲਾਂ ਸੁਣਾਉਂਦੀ ਹੈ, ਮੈਂ ਤਾਂ ਸੁਣੀਆਂ ਵੀ ਨਹੀਂ ਜਾਂਦੀਆਂ ਹੈਗੀਆਂ। ਮੈਨੂੰ ਦੱਸੋ ਤਾਂ ਸਹੀ, ਤੇ ਟੰਗਾਂ ਨਾਲ ਭੰਨ ਦੇਵਾਂ। ਕੀ ਕਿਹਾ ਤੁਹਾਨੂੰ? ਉਹ ਕਹਿੰਦੀ ਵੀ ਹੈ ਤੇ ਕਰਾਉਂਦੀ ਵੀ ਹੈ। ਪੁੱਤ ਉਹ ਤਾਂ ਮੇਰੇ ਤੋਂ ਡੰਡੇ ਦੇ ਜ਼ੋਰ 'ਤੇ ਕੰਮ ਕਰਾਉਂਦੀ ਹੈ। ਮੈਂ ਤਾਂ ਨੂੰਹ ਬਣ ਕੇ ਵੀ ਦੁੱਖ ਭੋਗਿਆ ਅਤੇ ਸੱਸ ਬਣ ਕੇ ਵੀ ਦੁੱਖ ਭੋਗਿਆ। ਮੇਰੇ ਤੋਂ ਭਾਂਡੇ ਵੀ ਬਜਵਾਉਂਦੀ ਆ, ਮੈਂ ਤਾਂ ਕੱਪੜੇ ਵੀ ਧਵਾਉਂਦੀ ਆ, ਤੇ ਸੁੱਕਣੇ ਪਾਏ ਹੋਏ ਜਿਹੜੇ ਕੱਪੜੇ ਹੁੰਦੇ ਨੇ ਉਹ ਤੱਕ ਨਹੀਂ ਲਾਉਂਦੀ ਹੈਗੀ। ਉਹ ਵੀ ਕਹੂਗੀ ਤੂੰ ਲਾ ਕੇ ਲੈ ਕੇ ਆ। ਬਹੁਤ ਮਾੜਾ ਕਰਦੀ ਪਈ ਆ ਇਹ। ਪੁੱਤ ਹੁਣ ਮੈਂ ਤੈਨੂੰ ਸਾਰੀ ਗੱਲ ਦੱਸਤੀ, ਜੇ ਆਹੀ ਕੁਛ ਚੱਲਦਾ ਰਿਹਾ ਨਾ ਉਹ ਦਿਨ ਦੂਰ ਨਹੀਂ ਵੀ ਇਹਨੇ ਘਰ ਦੇ ਵਿੱਚ ਕੰਧ ਕਰਾ ਦੇਣੀ ਆ। ਐਂ ਕਿਵੇਂ ਕੰਧ ਕਰਾ ਦੂਗੀ ਇਹ? ਪੁੱਤ ਮਿੰਦੋ ਤਾਂ ਅੱਡ ਹੋਣ ਨੂੰ ਫਿਰਦੀ ਆ, ਪਰਸੋਂ ਆਪਣੀ ਰੋਟੀ ਲਾਹੀ ਤੇ ਆਪ ਖਾ ਲਈ, ਮੈਨੂੰ ਪੁੱਛੀ ਤੱਕ ਨਹੀਂ। ਮੈਂ ਤਾਂ ਚਾਹ ਦੀ ਘੁੱਟ ਪੀ ਕੇ ਸਬਰ ਕਰਕੇ ਪੈ ਗਈ। ਕਿਉਂ ਮੰਮੀ, ਤੁਸੀਂ ਕਹਿ ਨਹੀਂ ਸੀ ਸਕਦੇ ਮੈਨੂੰ ਰੋਟੀ ਲਾ ਕੇ ਦੇ? ਪੁੱਤ ਮੈਂ ਕਹਿਣ ਤਾਂ ਕਮਰੇ 'ਚ ਰੋਟੀ ਨੂੰ ਗਈ ਸੀ, ਅੱਗੇ ਮੈਨੂੰ ਕਹਿੰਦੀ ਤੇਰੇ ਕਿਹੜਾ ਹੱਥ ਟੁੱਟੇ ਹੋਏ ਨੇ, ਆਪ ਲਾ ਕੇ ਖਾ ਲਾ। ਪੁੱਤ ਤੂੰ ਹੀ ਦੱਸ, ਮੈਂ ਹੁਣ ਕਿਹੜੀ ਉਮਰੇ ਬੈਠ ਕੇ ਖਾਊਂ? ਜੇ ਮੈਂ ਕੋਈ ਗੱਲ ਕਹਿੰਦੀ ਹੈ ਨਾ ਮੈਨੂੰ ਤਾਂ ਵੱਢ ਖਾਊਂਗਾ ਪੈਂਦੀ ਆ। ਇਹਦੀ ਇੰਨੀ ਹਿੰਮਤ, ਇਹਦੇ ਨਾਲ ਮੈਂ ਗੱਲ ਕਰਦਾ। ਪੁੱਤ ਮੇਰੀ ਗੱਲ ਸੁਣ, ਹੁਣ ਤੂੰ ਜਾ ਕੇ ਮਿੰਦੋ ਨਾਲ ਲੜੀ ਨਾ, ਦੇਖ ਮੈਨੂੰ ਤਾਂ ਕਲੇਸ਼ ਤੋਂ ਬਹੁਤ ਡਰ ਲੱਗਦਾ। ਪੁੱਤ ਜਿਹੜੇ ਚਾਰ ਭਾਂਡੇ ਨੇ ਮੈਨੂੰ ਤੁਸੀਂ ਉਹ ਦੇ ਦਿਓ, ਮੈਂ ਤਾਂ ਆਪਣੀਆਂ ਮੰਨੀਆਂ ਆਪੇ ਲਾ ਕੇ ਖਾ ਲੂੰਗੀ। ਉਹ ਮੰਮੀ ਕਿਉਂ ਇਹੋ ਜਿਹੀਆਂ ਗੱਲਾਂ ਕਰੀ ਜਾਂਦੀ ਆ? ਹੈ ਰੋਟੀ ਵੀ ਪਕਾਊਗੀ, ਤੈਨੂੰ ਲਾ ਕੇ ਖਵਾਊਗੀ ਵੀ, ਮੈਂ ਸਿੱਧੀ ਕਰਦਾ ਇਹਨੂੰ ਮੈਂ। ਨਾ ਨਾ ਪੁੱਤ ਤੂੰ ਕੁਛ ਨਾ ਕਹੀ। ਚੱਲ ਕਹਿ ਲਈ, ਹੁਣ ਪਤਾ ਲੱਗੂ ਮਿੰਦੋ ਨੂੰ, ਮੁੰਡਾ ਤਾਂ ਮੇਰਾ ਹੀ ਆ, ਜਿੱਕਣ ਮੈਂ ਕਹੂੰ ਓਕਣੇ ਕਰੂੰ। ਦੇਵ ਕੀ ਹੋਇਆ ਤੁਹਾਨੂੰ, ਐਂ ਕਾਹਤੇ ਦਰਵਾਜ਼ਾ ਖੋਲ੍ਹਿਆ? ਤਾਂ ਕਿ ਤੇਰਾ ਦਿਮਾਗ ਖੁੱਲ ਜਾਵੇ, ਆਪਣੀਆਂ ਰੋਟੀਆਂ ਅੱਡ ਲਾਉਣ ਲੱਗੀ ਹੋਈ ਆ ਤੂੰ। ਹੈ ਮੰਮੀ ਨੂੰ ਰਵਾਈ ਜਾਂਦੀ ਆ ਨਾ, ਆਹ ਉਮਰੇ ਹੁਣ ਉਹ ਆਪਣੀਆਂ ਰੋਟੀਆਂ ਲਾਉਣਗੇ? ਨਹੀਂ ਨਹੀਂ ਦੇਵ, ਮੈਂ ਕੋਈ ਵੀ ਰੋਟੀ ਆਪਣੀ ਅੱਡ ਨਹੀਂ ਲਾਈ ਹੈਗੀ, ਤੁਸੀਂ ਕਿਹੋ ਜਿਹੀਆਂ ਗੱਲਾਂ ਕਰੀ ਜਾਂਦੇ ਹੋ? ਕਿਉਂ ਮਿੰਦੋ, ਤੂੰ ਝੂਠ ਬੋਲਦੀ ਆ, ਅੱਜ ਤੂੰ ਆਪਣੀ ਰੋਟੀ ਅੱਡ ਲਾਹੀ ਨਹੀਂ। ਅੱਛਾ ਮੰਮੀ, ਤੁਸੀਂ ਉਹ ਗੱਲ ਕਰਦੇ ਪਏ ਹੋ, ਤੁਸੀਂ 12:30 ਵਜੇ ਰੋਟੀ ਲਾਹੀ ਨਹੀਂ ਸੀ, ਲਾ ਕੇ ਤੁਸੀਂ ਆਪਣੇ ਆਪ ਖਾਧੀ ਹੈ ਨਾ? ਮੈਂ ਕਿੱਥੋਂ ਖਾਧੀ ਹੈ ਰੋਟੀ? ਆਹ ਦੇਖ ਲਾ ਪੁੱਤ, ਉਹ ਮੈਨੂੰ ਤਾਂ ਰੋਟੀ ਮਿਲੀ ਹੋਈ ਨਹੀਂ। ਠੀਕ ਆ ਮੰਮੀ, ਮੈਂ ਮੰਨ ਲੈਂਦੀ ਹਾਂ ਵੀ ਤੁਹਾਨੂੰ ਰੋਟੀ ਮੈਂ ਦਿੱਤੀ ਨਹੀਂ, ਨਾ ਤੁਹਾਨੂੰ ਰੋਟੀ ਮਿਲੀ ਆ, ਬਸ ਇੱਕ ਚੀਜ਼ ਮੰਨ ਲਓ। ਕੀ ਮਨਾਉਣ ਨੂੰ ਫਿਰਦੀ ਆ? ਮੈਂ ਗਾਹ ਝੂਠ ਬੋਲਦੀ ਹਾਂ, ਦੱਸ। ਜੇ ਤੁਸੀਂ ਸੱਚ ਬੋਲਦੇ ਪਏ ਹੋ ਨਾ, ਐਂ ਕਰੋ, ਰੱਖੋ ਆਪਣੇ ਮੁੰਡੇ ਦੇ ਸਿਰ 'ਤੇ ਹੱਥ ਅਤੇ ਕਹੋ ਤੁਸੀਂ ਅੱਜ ਰੋਟੀ ਖਾਧੀ ਨਹੀਂ। ਮੈਂ ਆਪਣੇ ਮੁੰਡੇ ਦੇ ਉੱਤੇ ਹੱਥ ਕਿਉਂ ਰੱਖਾਂ? ਲੈ ਤੂੰ ਤਾਂ ਅੱਡ ਹੋਣ ਨੂੰ ਫਿਰਦੀ ਆ, ਪੁੱਤ ਉਹ ਵੀ ਗੱਲ ਕਰ। ਮੰਮੀ ਗੱਲ ਨਾ ਬਦਲੋ ਤੁਸੀਂ, ਜੇ ਤੁਸੀਂ ਸੱਚੇ ਹੋ ਨਾ, ਖਾਓ ਸੌ ਤੁਸੀਂ ਇੱਕ ਵਾਰੀ। ਹਾਂ ਮੰਮੀ, ਕੀ ਗੱਲ, ਰੱਖੋ ਹੱਥ ਮੇਰੇ ਸਿਰ 'ਤੇ, ਖਾਓ ਸੌ। ਨਹੀਂ ਪੁੱਤ, ਮੈਂ ਨਹੀਂ ਤੇਰੀ ਸੌ ਖਾਣੀ। ਜਾਣੀ ਉਹ ਸਾਰਾ ਕੁਛ ਝੂਠ ਸੀਗਾ ਜਿਹੜਾ ਤੁਸੀਂ ਮੈਨੂੰ ਉਹ ਕਮਰੇ ਦੇ ਵਿੱਚ ਦੱਸਿਆ, ਮਹਿੰਦਰ ਤੁਹਾਡੇ ਤੋਂ ਕੰਮ ਕਰਵਾਉਂਦੀ ਆ। ਦੇਵ ਮੈਂ ਮੰਮੀ ਨੂੰ ਕਦੇ ਵੀ ਕੰਮ ਕਰਨ ਨੂੰ ਨਹੀਂ ਕਿਹਾ, ਸਗੋਂ ਦੀ ਮੰਮੀ ਪਹਿਲਾਂ ਕੰਮ ਕਰ ਲੈਣਗੇ ਮੇਰੇ ਤੋਂ ਤੇ ਬਾਅਦ ਦੇ ਵਿੱਚ ਮੈਨੂੰ ਗੱਲਾਂ ਸੁਣਾਉਣਗੇ ਵੀ ਤੂੰ ਮੇਰਾ ਕੰਮ ਜਾਣ ਕੇ ਨਹੀਂ ਕੀਤਾ।
ਵੀ ਇਹ ਕੋਈ ਗੱਲ ਆ ਹੈ? ਆਪਣਾ ਕੰਮ ਆਪ ਕਰ ਲੈਂਦੇ ਹੋ, ਬਾਅਦ 'ਚ ਉਹਨੂੰ ਕਹਿ ਦਿੰਦੇ ਹੋ ਵੀ ਤੂੰ ਕਿਉਂ ਨਹੀਂ ਕੀਤਾ। ਉਹ ਜੇ ਉਹਨੂੰ ਮੌਕਾ ਦਿਓਗੇ ਕੰਮ ਕਰਨ ਦਾ, ਉਹ ਤਾਂ ਹੀ ਕਰੂਗੀ। ਇਸੇ ਘਰ ਦੇ ਵਿੱਚ ਨਹੀਂ, ਮਤਲਬ ਇਸ ਕਹਾਣੀ ਦੇ ਵਿੱਚ ਨਹੀਂ, ਬਹੁਤ ਘਰਾਂ ਦੇ ਵਿੱਚ ਇਹ ਚੀਜ਼ ਹੁੰਦੀ ਆ। ਸਾਨੂੰ ਇੱਕ ਭੈਣ ਨੇ ਇਹ ਮੈਸੇਜ ਭੇਜਿਆ ਸੀਗਾ ਕਿ ਮੇਰੀ ਸੱਸ ਮੈਨੂੰ ਕੰਮ ਕਰਨ ਦਾ ਮੌਕਾ ਹੀ ਨਹੀਂ ਦਿੰਦੀ। ਮਤਲਬ ਪਹਿਲਾਂ ਕੰਮ ਆਪ ਕਰ ਲੈਂਦੀ ਆ, ਕੰਮ ਕਰਨ ਤੋਂ ਬਾਅਦ ਬਾਅਦ ਦੇ ਵਿੱਚ ਆਪਣੀ ਨੂੰਹ ਨੂੰ ਸੁਣਾਉਂਦੀ ਆ ਵੀ ਤੂੰ ਕਿਉਂ ਨਹੀਂ ਕੀਤਾ। ਉਹ ਜਦ ਉਹਨੂੰ ਮੌਕਾ ਦਊਂਗੇ ਕਰਨ ਦਾ, ਉਹ ਤਾਂ ਹੀ ਕਰੂਗੀ। ਮਤਲਬ ਜੇ 12 ਵਜੇ ਦਾ ਟਾਈਮ ਆ, 12 ਵਜੇ ਤੋਂ 1 ਮਿੰਟ ਸੂਈ ਉੱਪਰ ਹੋਈ, ਸੱਸ ਨੇ ਜਾ ਕੇ ਆਪ ਰੋਟੀਆਂ ਲਾਉਣ ਲੱਗ ਜਾਣਾ। ਰੋਟੀ ਲਾ ਕੇ, ਅੱਛਾ ਫਿਰ ਇਹ ਨਹੀਂ ਹੈਗਾ ਵੀ ਚੱਲ ਜੇ ਰੋਟੀਆਂ ਲਾਉਣ ਲੱਗ ਗਈ ਤੂੰ ਸਾਰੇ ਟੱਬਰ ਦੀਆਂ ਲਾ ਲਾ। ਫਿਰ ਸਿਰਫ ਉਹਨੇ ਆਪਣੀ ਰੋਟੀ ਲਾਉਣੀ ਆ, ਆਪਣੀ ਰੋਟੀ ਲਾ ਕੇ ਸਾਹਮਣੇ ਬਹਿ ਕੇ ਖਾਣ ਲੱਗ ਜਾਣਾ। ਅਤੇ ਚਲੋ 12:02, 3 ਮਿੰਟ ਜਾਂ 4 ਮਿੰਟ ਦੇ ਉੱਤੇ ਜਦੋਂ ਨੂੰਹ ਨੇ ਜਾਣਾ, ਉਦੋਂ ਉਹਨੂੰ ਕਹਿਣਾ ਵੀ ਹਾਂ ਹਾਂ ਤੂੰ ਨਹੀਂ ਲਾਈ, ਮੈਨੂੰ ਆਪਣੀ ਰੋਟੀ ਆਪ ਲਾਉਣੀ ਪੈਂਦੀ ਆ। ਉਹ ਜਦ ਉਹਨੂੰ ਟਾਈਮ ਦਊਂਗੇ ਕੰਮ ਕਰਨ ਨੂੰ, ਤਾਂ ਹੀ ਉਹ ਕਰੂਗੀ। ਐ ਨਾ ਕਹਿੰਦਾ ਕਰੋ, ਬੜਾ ਯੂਨੀਕ ਜਿਹਾ ਆਈਡੀਆ ਇਹ ਸੱਸਾਂ ਦੇ ਕੋਲ। ਪਤਾ ਨਹੀਂ ਕਿੱਥੋਂ ਆਈਡੀਆ ਆਉਂਦੇ ਨੇ, ਮੰਮੀ ਕਿੱਥੋਂ ਆਉਂਦੇ ਆ ਇਹ ਆਈਡੀਏ? ਯਾਨੀ ਕਿ ਤੁਹਾਡੀ ਗੱਲ ਨਹੀਂ ਕਰ ਰਿਹਾ ਮੈਂ। ਅੱਛਾ, ਇਹ ਜੇ ਖੁਰਾਫਾਤੀ ਆਈਡੀਆ ਜਿਹੜੇ ਨੇ ਨਾ ਘੜਿਆ ਕਰੋ, ਕਿਉਂਕਿ ਇਹਦੇ ਨਾਲ ਪਰਿਵਾਰ 'ਚ ਵੀ ਫਰਕ ਪੈਂਦਾ, ਆਉਣ ਵਾਲੀ ਪੀੜ੍ਹੀ 'ਤੇ ਵੀ ਫਰਕ ਪੈਂਦਾ। ਸਮਾਂ ਕਿ ਬਦਲੋ ਇਸ ਰੀਤ ਨੂੰ, ਪਿਆਰ ਨਾਲ ਰਹੋ, ਏਕਾ ਰੱਖੋ, ਪਰਿਵਾਰ ਜੋੜੀ ਰੱਖੋ। ਜੇ ਵੀਡੀਓ ਵਧੀਆ ਲੱਗੀ ਤਾਂ ਸ਼ੇਅਰ ਜ਼ਰੂਰ ਕਰਿਓ, ਪੇਜ ਨੂੰ ਲਾਈਕ ਜ਼ਰੂਰ ਕਰਿਓ ਅਤੇ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰਿਓ। ਅਤੇ ਤੁਹਾਡੇ ਕੋਲ ਵੀ ਜੇ ਕੋਈ ਵੀਡੀਓ ਹੈਗੀ ਆ, ਤੁਹਾਡੇ ਕੋਲ ਵੀ ਕੋਈ ਇਹੋ ਜਿਹਾ ਕਿੱਸਾ, ਤਾਂ ਸਾਨੂੰ ਜ਼ਰੂਰ ਭੇਜਿਓ, ਮੈਸੇਜ ਕਰਿਓ, ਅਸੀਂ ਉਹਦੇ 'ਤੇ ਵੀਡੀਓ ਜ਼ਰੂਰ ਬਣਾਵਾਂਗੇ। ਥੈਂਕ ਯੂ ਸੋ ਮੱਚ।